और जड़िया बड़िया नहर ना बड़िया नहर लहू दियाँ भरिया तुरिया होंगे बच्चे जड़े आ मावां दे छातियां दे बह के उत्थे पींदे तुरे जांदे ने रुड़े जांदे नहर च। जो हलजला पिया है हलजले के बच्चे लोगों ने हिंदुओं नू मारना शुरू कर दिता मुसलमानों ने, कोई लुटन लै गया, कोई लड़की लै गया, कोई मैं लै गया, कोई बोती लै गया, कोई अपना लुट मुट मारिया जी। उधर उधर लड़ते मरते देखे कि जिन्होंने कोई मारना आया वह भी भाई अगों कुछ ना कुछ करता ही सी। अखी देखे कि जेडे बंदे मरे पे ने थले पैरों के उत्तों की लंघे तुरे जाने और जड़िया बड़िया नहर ना बड़िया नहर लहू दियाँ भरिया तुरिया होंगे। साढ़े इस समय के बच्च इलाज की होंगे जे बाल बच्चा कोई तकलीफ हो गई है तो माँ को कहना जा नहीं जवैन तो सौंफ लिया उन्होंने उबाल के तो उन्होंने भुन के उसे खंड पा के प्या देनी चलो बच्चा ठीक हो जाना। जे चंगी उन्होंने ऐ रही थी वह कृत्या करते रहते तुसी बेटे हम किरत नहीं कर रहे तुम खा के बह जाने फुल रही है। मैंने मतलब कि मेरे ते ला लो तुसी मैं अपनी जिंदगी दे विच आ बुढ़ी नूं पता है बुढ़ी आ गई मैं कीला कीला कणक दा कल्ले ने वढ़ता कई वारी ते जां मैं सैकल चलांदे हुण मेरे कोल इन्हां ने सैकल खोलिया इह कहिंदा तू कितें डिग पएगा सट खा लेगा हुण उन्होंने ने इत्थे घरों चक के उत्थे दुकान ते रखिया लियांदी नहीं करी ते नशा छड्डो नशा छड के खुराक खराओ तो खुराक कम करूगी जेकर तुसी नशा खाओगे खुराक कम नहीं करती। तो शास्त्र लिखता है कि संतोख बिना राजो भूखो तो दया बिना सिद्ध कसाई जे शरीर च दया नहीं तो सिद्ध नहीं है वह कसाई है जेकर इन्हें संतोख ही नहीं ये रजिया नहीं भुखा ये भुखा ही है जी चाहे ये कोले कोठे भरे हो माया दे चाहे जेब च भी ना हो संतोख तो बगैर जेब तो रजिया है। सत श्री अकाल दोस्तों मैं तुहाड़ी हिमनप्रीत कौर खन्ना ते तुसी देख रहे हो खबरी डाकिया। उम्मीद करदी हाँ ठीक ठाक होंगे। दोस्तों गल करिए 47 तो पहले समय की जब पाकिस्तान ते जिहड़ी इंडिया की वंड हुई सी उस टाइम दे विच जिहड़ियां खुराकां हुंदियां सी पूरियां शुद्ध हुंदियां सी ते देखदे हुंदे सी वी जिहड़े साडे परदादे दादे हुंदे सी नाने हुणी सानूं दस दिंदे सी असीं घिओ दे जिहड़े पीपे हुंदे सी मूँह ला के वह टाइम दे विच पी जांदे सी ते कोई बीपी नहीं चढ़दा सी कोई प्रॉब्लम नहीं आउंदी सी कोई गोडे नहीं कटदे सीगे। जे उही खुराकां दी गल करिए तां काफ़ी गाने भी आए ने भी कहिंदे ने सियाणे गल्लां सच्चियां खाधियां खुराकां कम आउणियां ते शायद उही मिसाल अज साडे कोल बैठे ने बापू जी हुणी जिहड़े एक मिसाल ही ने भी वो टाइम दियां खाधियां खुराकां ने जिहड़ियां अज कम आ रही ने। साडे नाल बापू जी मौजूद ने असीं पहुंचे हाँ पिंड भाई ढेसा जिहड़ा मानसा दे कोल मौजूद है। सत श्री अकाल बापू जी ठीक ठाक हो? सत श्री अकाल जी ठीक ठाक। बापू जी पहलां तां मैं कहूंगी अपना नाम दस दो की नाम आ? मेरा नाम जी फौजा राम। अच्छा मेन कारण होया भी थोड़ियां जिहड़ियां खुराकां ने एक तां शुद्ध रहियां ने एक कहिंदे ने तुसीं 100 साल टप्पे होए हो 100 प्लस हो। हाँ जी हाँ जी। उम्र किन्नी आ? उम्र साडी इस टाइम विच 116 साल दी होगी। 116 साल दी उम्र। हाँ जी हाँ जी। ते कुछ पता भी थोड़ा कोई जिहड़ा जन्म होया सी किहड़े साल दे विच होया सी? जन्म दे जी इन्ना को कुछ आटा साटा तुसीं ला सकदे हो और आपां नूं कोई खास इन्ना पता नहीं है जने सन 42 दा मेरा जन्म है जी मतलब 47 42 च सन 47 42 च 42 साल दा हूं तो मैं सन 47 च 42 साल दा मतलब 47 जद वंड हुई है तो उदो तुसी 42 43 साल दे सी। हां जी उदो गांह दे पिछा साहब तुसी ला लो इन्ने क साल दे होणे उदो। फिर तो बापू जी तुसी जिहड़ा सारा उदो जिहड़े होए ने वाकई सारा कुछ तुसी अखीं देखे होणे ने? बिल्कुल बिल्कुल अखीं देखिया जी ऐ देखिया भी जाडे साडे जदों हलजला पिया है हलजले दे विच लोकां ने हिंदुओं नूं मारना शुरू कर दिता मुसलमानां ने, कोई लुटन लै गया, कोई लड़की लै गया, कोई मैं लै गया, कोई बोती लै गया, कोई अपना लुट मुट मारिया जी। उधर उधर लड़दे मरदे देखे कि जिन्हों को मारना आया वह भी भाई अगों उन्होंने कुछ ना कुछ करता ही तो उन्होंने आपका पूरा उधर उधर ही जतन कराया जी। अखीं देखे कि जेडे बंदे मरे पे ने थले पैरों के उत्तों की लंघे तुरे जाने और जड़िया बड़िया नहर ना बड़िया नहर लहू दियाँ भरिया तुरिया आदि लहू हो जाता रहा उत्ते मुरदा दिया छाया होंदिया तुरिया गई जी बच्चे जड़े आ मावां दे छातियां दे बह के उत्ते मम्मी पींदे तुरे जाते रुड़े जाते नहर च।
इस तरह हालत बहुत माड़ी तो माड़ी देखी है जी। हाँ जी, ਤੁਸੀਂ ਇੱਧਰ ਕਦੋਂ ਆਏ ਸੀ ਪੰਜਾਬ ਦੇ ਵਿੱਚ? ਅਸੀਂ ਆ ਗਏ 48 49 ਚ। ਬਾਬੂ ਜੀ, ਤੁਹਾਨੂੰ ਪਤਾ ਵੀ ਜਦ ਤੁਸੀਂ ਪਾਕਿਸਤਾਨ ਦੇ ਵਿੱਚ ਰਹਿੰਦੇ ਹੁੰਦੇ ਸੀ, ਅਕਸਰ ਆਪਾਂ ਨੂੰ ਆਪਣੇ ਪੁਰਾਣੇ ਪਿੰਡ ਯਾਦ ਹੁੰਦੇ ਨੇ, ਹਨਾ? ਤੁਹਾਡਾ ਪਾਕਿਸਤਾਨ ਦੇ ਵਿੱਚ ਕਿਹੜਾ ਜ਼ਿਲ੍ਹਾ ਵੱਜਦਾ ਸੀ, ਕਿਹੜਾ ਪਿੰਡ ਸੀ? ਜ਼ਿਲ੍ਹਾ ਮਿਲਟਗੁਮਰੀ। ਦੁਬਾਰਾ ਦੱਸਿਓ। ਮਿਲਟਗੁਮਰੀ ਜ਼ਿਲ੍ਹਾ। ਅੱਛਾ। ਜ਼ਿਲ੍ਹਾ ਮਿਲਟਗੁਮਰੀ, ਤਹਿਸੀਲ ਸਮੁੰਦਰੀ ਤੇ ਠਾਣਾ ਬਾਲਕ। ਅੱਛਾ। ਇਹ ਸਾਡੇ ਪਿੰਡ ਉਹ ਤਹਿਸੀਲ ਦੇ ਵਿੱਚ ਸੀ, ਅਸੀਂ ਉਹ ਤਹਿਸੀਲ ਜੀ ਘੁੰਮਦੇ ਘੁੰਮਦੇ ਫਿਰਦੇ ਹੁੰਦੇ ਜੀ। ਹਾਂ, ਤੇ ਬਚਪਨ ਤੁਹਾਡਾ ਉੱਥੇ ਹੀ ਬੀਤੇ ਹੋਣਾ ਨਾ? ਸਾਡਾ ਉੱਥੇ ਬਤੀਤ ਕਰਨ ਹੋਇਆ। ਕੁਛ ਯਾਦ ਹੈ ਬਚਪਨ ਉੱਧਰ ਕਿੱਦਾਂ ਦਾ ਹੁੰਦਾ ਸੀਗਾ? ਬਚਪਨ ਅੱਛਾ ਸੀ, ਜਿਹੜਾ ਟਾਈਮ ਲੰਘਿਆ ਬੜਾ ਸੋਹਣਾ ਲੰਘਿਆ ਜੀ। ਅੱਛਾ, ਉਸ ਤੋਂ ਬਾਅਦ ਮੈਂ ਜਦੋਂ ਹਾਲਤ ਵਿਗੜ ਗਈ, ਫਿਰ ਤਾਂ ਸਰੀਰ ਵੀ ਵਿਗੜਨਾ ਚਾਹੀਦਾ ਜੀ, ਅਤੇ ਇਸੇ ਤਰ੍ਹਾਂ ਕਰਕੇ ਕਿ ਜਾਣੇ ਸਾਡਾ ਕੁਛ ਨਾ ਕੁਛ ਉੱਧਰੋਂ ਠੀਕ ਠਾਕ ਰਹੇ, ਪਰ ਸਭ ਤੋਂ ਵੱਡੀ ਤਾਂ ਸਾਡੀ ਉਹਦੀ ਖੁਰਾਕ ਚੰਗੀ ਸੀ। ਹਾਂਜੀ, ਪਰ ਜੇ ਹੁਣ ਦੇਖੀਏ ਜਿਹੜੀਆਂ ਖੁਰਾਕਾਂ ਹੋ ਗਈਆਂ ਨੇ, ਸ਼ੁੱਧ ਨਹੀਂ ਰਹੀਆਂ, ਕਿਤੇ ਨਾ ਕਿਤੇ ਵਿੱਚ ਬਹੁਤ ਕੁਛ ਮਿਕਸ ਹੋਣ ਲੱਗਿਆ, ਦੁੱਧ ਨਹੀਂ ਪਿਓਰ ਰਿਹਾ ਰਿਹਾ ਹੀ ਨਹੀਂ ਕੋਈ ਖੁਰਾਕਾਂ 'ਚ। ਖੁਰਾਕਾਂ 'ਚ ਕਿਵੇਂ ਕੁਛ ਨਹੀਂ ਰਿਹਾ? ਅੱਜ ਕੱਲ੍ਹ ਲੱਸੀ ਵੱਧ ਪੀ ਲਓ, ਬੀ ਪੀ ਘੱਟ ਗਈ, ਲੱਸੀ ਵੱਧ ਬੋਲਿਆ, ਆਹ ਬਣ ਗਿਆ ਤੇਜ਼ਾਬ, ਆਹ ਕੁਸਾ ਹੋ ਗਿਆ, ਪੈਸਰ ਵੱਧ ਗਿਆ, ਪੈਸਰ ਵੱਧ ਗਿਆ ਜੀ, ਅੱਜ ਤਾਂ ਬਿਮਾਰੀਆਂ ਨੇ ਖਾ ਲਏ। ਸਾਡੇ ਇਸ ਸਮੇਂ ਦੇ ਵਿੱਚ ਇਲਾਜ ਕੀ ਹੁੰਦਾ? ਜੇ ਬਾਲ ਬੱਚਾ ਨੂੰ ਕੋਈ ਤਕਲੀਫ ਹੋ ਗਈ ਹੈ ਤੇ ਮਾਂ ਨੂੰ ਕਹਿਣਾ ਜਾ ਨਹੀਂ ਜਵੈਣ ਤੇ ਸੌਂਫ ਲਿਆ, ਉਹਨੂੰ ਉਬਾਲ ਕੇ ਤੇ ਉਹਨੂੰ ਭੁੰਨ ਕੇ ਉਹਦੇ ਖੰਡ ਪਾ ਕੇ ਪਿਆ ਦੇਣੀ, ਚਲ ਬੱਚਾ ਠੀਕ ਹੋ ਜਾਣਾ। ਮਤਲਬ ਦਵਾਈਆਂ ਉਸ ਸਮੇਂ ਦੇ ਵਿੱਚ ਸੌਂਫ ਤੇ ਅਜਵੈਣ ਨੂੰ ਉਹ ਕਰਕੇ ਪਿਲਾ ਦੇਣਾ। ਅੱਜ ਦੇ ਟਾਈਮ 'ਚ ਦੇਖੀਏ ਡਾਕਟਰਾਂ ਕੋਲ ਜਾਂਦੇ, ਡਾਕਟਰ ਐਡਾ ਵੱਡਾ ਚਿੱਠਾ ਬਣਾ ਦਿੰਦਾ ਬਿੱਲ ਐਡਾ। ਉਹ ਤਾਂ ਐਂ ਹੈ ਨਾ, ਹੁਣ ਬੱਚੇ ਨੂੰ ਖੰਘ ਲੱਗ ਗਈ ਹੈ, ਚਿੱਟੀ ਫਰਕੜੀ ਮਾਈ ਨੇ ਪੀ ਭੁੰਨ ਲੈਣੀ, ਫੁੱਲ ਕਰ ਲੈਣੀ ਹੈ, ਉਹਨੂੰ ਪੀਸ ਕੇ ਉਹਦੇ 'ਚ ਮਿਸ਼ਰੀ ਲਾ ਲਾ, ਖੰਡ ਲਾ ਕੇ ਬੱਚੇ ਨੂੰ ਚਟਾਈ ਜਾਣਾ, ਉਹਦੇ ਨਾਲ ਛਾਤੀ ਖੁੱਲ੍ਹ ਜਾਣੀ ਉਹਦੀ, ਠੀਕ ਹੈ ਨਾ। ਜਾਣੇ ਕਈ ਸਾਰੇ ਸਾਡੇ ਆਮ ਤੌਰ 'ਤੇ ਵੀ ਜੇ ਕੋਈ ਵੱਡਾ ਆਦਮੀ ਵੀ ਕੋਈ ਤੰਗ ਹੋਇਆ ਢਿੱਲਾ ਮਿੱਠਾ ਜਾਂ ਥੱਕ ਥਕੇਵਾ ਮੰਨਿਆ, ਉਹ ਦੇ ਯਾਰ ਇਹਨੂੰ ਘਿਓ ਦੁੱਧ ਪਿਆ ਕੇ, ਉਹ ਦੁੱਧ 'ਚ ਘਿਓ ਪਾ ਕੇ ਦੇ ਦਿਓ, ਠੀਕ ਹੋਜੂਗਾ ਇਹ। ਪਹਿਲਾਂ ਸਾਡੇ ਕੋਲ ਤਾਂ ਖੁਰਾਕਾਂ ਇਹੋ ਜਿਹੀਆਂ ਆਉਂਦੀਆਂ ਭਾਈ, ਅਤੇ ਇਹੋ ਜਿਹੀ ਸਾਡੇ ਇਲਾਜ ਹੁੰਦੇ। ਹੁਣ ਤਾਂ ਭਾਈ ਇਲਾਜਾਂ ਦਾ ਨਹੀਂ ਪਤਾ, ਕਿਸੇ ਨੂੰ ਪੁੱਛ ਕੇ ਦੇਖ ਲਓ ਹਾਲ ਹੈ, ਮੇਰੇ 'ਤੇ ਲਾਲਾ ਦੁਆ ਪਈਆਂ ਨੇ ਪੈਣੇ ਨਹੀਂ ਸਾਰੀਆਂ ਦਵਾਈਆਂ। ਅੱਛਾ ਬਾਪੂ ਜੀ, ਉਹ ਟਾਈਮ ਦੇ ਵਿੱਚ ਤੁਸੀਂ ਵੀ ਘਿਓ ਦੇ ਪੀਪੇ ਮਾਰਦੇ ਹੋਵੋਗੇ ਅੰਦਰ, ਹੈ ਨਾ ਜੀ? ਵੀ ਤੇਰਾ ਕੁਛ ਖਿਆ ਖਾਇਆ ਤੈਨੂੰ ਕਿਹਾ? ਹਾਂ, ਹੁਣ ਕਿਲੋ ਕਿਲੋ ਅੱਧਾ ਅੱਧਾ ਕਿਲੋ ਘਿਓ ਮੈਂ ਇੱਧਰ ਇੱਧਰ ਵੀ ਆ ਕੇ ਪੀ ਗਿਆ ਕਈ ਵਾਰੀ। ਅੱਛਾ, ਤੇ ਹਾਂ ਮੈਂ ਇਹੋ ਜਿਹੀ ਮੋਟਾ ਮਾਟਾ ਨਹੀਂ ਹੋਇਆ ਨਾ ਬਾਪੂ ਜੀ। ਆਪਾਂ ਗੱਲ ਕਰਦੇ ਹਾਂ, ਹੁਣ ਦੇ ਜ਼ਮਾਨੇ 'ਚ ਆਪਾਂ ਕਹਿੰਦੇ ਹਾਂ ਵੀ ਤੂੰ ਬਈ ਜ਼ਿਆਦਾ ਖਾਣ ਲੱਗ ਗਿਆ, ਢਿੱਡ ਨਿਕਲ ਆਇਆ, ਹੈ ਨਾ, ਮੋਟਾ ਹੋ ਗਿਆ। ਮੈਂ ਆਪ ਦੀ ਉਹ ਗੱਲ ਕਰ ਲੈਂਦੀ ਹਾਂ, ਮੈਨੂੰ ਮੇਰੇ ਘਰ ਦੇ ਕਈ ਵਾਰ ਕਹਿਣਗੇ ਤੂੰ ਘਿਓ ਨਹੀਂ ਪਾਉਣਾ, ਤੂੰ ਮੋਟੀ ਹੁੰਦੀ ਜਾਂਦੀ ਆ। ਪਰ ਦੇਖੀ ਉਹ ਟਾਈਮ ਦੇ ਵਿੱਚ ਵੀ ਤਾਂ ਘਿਓ ਖਾਂਦੇ ਸੀ ਬਜ਼ੁਰਗ, ਜਿਹੜੇ ਸਾਡੇ ਹੁੰਦੇ ਦੱਸਦੇ ਨੇ, ਮੇਰੇ ਵੀ ਨਾਨਾ ਜੀ ਦੱਸਦੇ ਨੇ, ਉਹ ਵੀ ਪਾਕਿਸਤਾਨ ਨੂੰ ਆਏ ਹੋਏ ਨੇ, ਉਹ ਵੀ ਦੱਸਦੇ ਸੀਗੇ ਵੀ ਹਾਂ ਅਸੀਂ ਘਿਓ ਖਾਂਦੇ ਸੀ, ਪਰ ਉਹਨਾਂ ਦਾ ਜਿਹੜੀ ਸਿਹਤ ਸੀ ਉਹ ਜਮੀ ਚੰਗੀ ਤੰਦਰੁਸਤ ਰਹਿੰਦੀ ਸੀ। ਸਿਹਤ ਚੰਗੀ ਕਿਵੇਂ ਰਹਿੰਦੀ ਸੀ? ਸਿਹਤ ਚੰਗੀ ਉਹਨਾਂ ਦੀ ਐਂ ਰਹਿੰਦੀ ਸੀ, ਉਹ ਕਿਰਤਿਆ ਕਰਦੇ ਰਹਿੰਦੇ। ਤੁਸੀਂ ਬੇਟੇ ਹੁਣ ਕਿਰਤ ਨਹੀਂ ਕਰ ਰਹੇ, ਤੁਸੀਂ ਖਾ ਕੇ ਬਹਿ ਜਾਂਦੇ ਹੋ, ਫੁੱਲ ਨਹੀਂ ਹੈ ਜੀ। ਨਾਣੇ ਮਤਲਬ ਕਿ ਮੇਰੇ 'ਤੇ ਲਾ ਲਓ ਤੁਸੀਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਆਹ ਬੁੜੀ ਨੂੰ ਪਤਾ, ਇਹ ਬੁੜੀ ਆ ਗਈ, ਮੈਂ ਕੀਲਾ ਕੀਲਾ ਕਣਕ ਦਾ ਇਕੱਲੇ ਨੇ ਵੱਢਤਾ ਕਈ ਵਾਰੀ, ਰੇੜੀ ਜੇ ਬੁਲਾ ਲੈਣਾ ਵੀ ਕੀਲਾ ਕਣਕ ਵੱਢਣਾ, ਉਹ ਭਾਈ ਜੀ ਨੇ ਆਉਣਾ, ਆ ਜਾਓ ਸਵੇਰੇ 4 ਵਜੇ ਲੱਗ ਕੇ 4 ਵਜੇ ਨੂੰ ਕੀਲਾ ਕਣਕ ਦਾ ਵੱਢ ਦੇਣਾ ਮੈਂ ਇਕੱਲੇ ਨੇ, ਅਤੇ ਹੁਣ 10 ਬੰਦੇ ਨੇ ਕੀਲਾ ਵੱਢਦੇ, ਫਿਰ ਮੋਟਿਆ ਹੀ ਹੋਣਾ ਇਹਨਾਂ ਨੇ ਕਿਵੇਂ। ਇਸੇ ਤਰ੍ਹਾਂ ਸਰੀਰ ਕਈ ਕਈ ਚੱਕ ਲੈਣੀ ਹੈ, ਅਤੇ ਤਾਂ ਨਹੀਂ ਗੋਡੀ ਕਰੀ ਹੋ ਕੀ, ਨੱਕਿਓ ਕਰੀ ਹੋ ਕੀ, ਖਾਲ ਕਰੀ ਹੋ ਕੀ, ਐਨ ਜਮਾਂ ਪੂਰੀ ਤਾਹ ਲਾਉਣੀ, ਜੇ ਘਿਓ ਦੁੱਧ ਪੀ ਵੀ ਲਿਆ ਅਤੇ ਉੱਧਰ ਉੱਧਰ ਜ਼ੋਰ ਵੀ ਲਾਉਣਾ ਪੂਰਾ, ਉਹ ਕਰਨਾ। ਦੇਖਦੇ ਹਾਂ ਆਪਾਂ ਡਾਕਟਰ 'ਤੇ ਜਾਂਦੇ ਹਾਂ, ਉਹਨਾਂ ਦੱਸਦੇ ਹਾਂ ਵੀ ਬਈ ਹਾਂ ਮੇਰਾ BP ਵੱਧਦਾ, ਸਾਰਿਆਂ ਨਾਲੋਂ ਪਹਿਲਾਂ ਕੀ ਬੰਦ ਤਲਿਆ ਹੋਇਆ ਅਤੇ ਘਿਓ ਬੰਦ ਕਰਦੇ ਨੇ, ਬੰਦ ਕਰਦੇ ਨੇ, ਬੋਲ ਉਹੀ ਚੀਜ਼ ਹੈ, ਤਾਕਤ ਵਾਲੀ ਸੀ ਉਹ ਵੀ ਬੰਦ ਕਰੀ ਜਾਂਦੇ ਨੇ। ਮੰਨਦੇ ਹੋ ਵੀ ਅੱਜ ਦੇ ਟਾਈਮ 'ਚ ਦੇਖੀਏ ਤਾਂ 30-35 ਹੱਦ 40 ਸਾਲ ਤੋਂ ਬਾਅਦ ਗੋਡਿਆਂ 'ਚ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ? ਠੀਕ ਹੈ, ਹੁਣ ਮੇਰੇ ਨਾ ਗੋਡੇ ਨਹੀਂ ਦੁਖਦੇ, ਗੋਡੇ ਮੈਂ ਚੌਂਕੜੀ ਲਾ ਕੇ ਬੈਠਾ ਚਾਹੇ ਸਾਰਾ ਦਿਹਾੜੀ ਬੈਠਾ ਰਹਾਂ, ਲੇਕਿਨ ਤੁਰਿਆਂ ਤੋਂ ਕਦੇ ਕਦੇ ਆਉਂਦੀ ਹੈ ਪਰਮਲ ਜੀ, ਉਹ ਕਿਉਂ ਆਉਂਦੀ ਹੈ? ਥੋੜ੍ਹੀ ਜਿਹੀ ਬੈ ਹੀ ਸਰੀਰ ਨੂੰ ਮੰਨਦਾ ਹੀ ਮੇਰਾ, ਅਤੇ ਮੈਂ ਹੁਣ ਆਹ ਦੇਸੀ ਦਵਾਈਆਂ ਮਾੜਾ ਮੋਟਾ ਖਾਈ ਖੂਈ ਜਾਂਦਾ, ਹਟ ਜਾਂਦੇ ਨਾ, ਅਤੇ ਜਾਂ ਮੈਂ ਸਾਈਕਲ ਚਲਾਉਂਦੀ, ਹੁਣ ਮੇਰੇ ਕੋਲ ਇਹਨਾਂ ਨੇ ਸਾਈਕਲ ਖੋ ਲਿਆ, ਇਹ ਕਹਿੰਦਾ ਤੂੰ ਕਿਤੇ ਡਿੱਗ ਪਏਗਾ, ਸੱਟ ਖਾ ਲਏਗਾ, ਹੁਣ ਉਹਨਾਂ ਨੇ ਇੱਥੇ ਘਰੋਂ ਚੱਕ ਕੇ ਉੱਥੇ ਦੁਕਾਨ 'ਤੇ ਤਾਂ ਰੱਖਿਆ, ਲਿਆਉਂਦੀ ਨਹੀਂ ਘਰੇ, ਆਹ ਹੁਣ ਮੈਨੂੰ ਸਾਈਕਲ 'ਤੇ ਚੜ੍ਹ ਨਹੀਂ ਦਿੰਦੇ। ਬਾਪੂ ਜੀ ਜੇ ਗੱਲ ਕਰੀਏ ਉਹ ਟਾਈਮ ਦੇ ਵਿੱਚ, ਤੁਸੀਂ ਦੱਸਿਆ ਵੀ ਤੁਸੀਂ 47 ਵੇਲੇ 42 ਸਾਲ ਦੇ ਸੀਗੇ, ਇਹਦਾ ਮਤਲਬ ਤੁਹਾਡਾ ਵਿਆਹ ਵੀ ਉੱਧਰ ਹੋਇਆ ਹੋਣਾ ਪਾਕਿਸਤਾਨ ਦੇ ਵਿੱਚ, ਅਤੇ ਉਹ ਟਾਈਮ ਦੇ ਵਿੱਚ ਜਦ ਜੰਝਾਂ ਆਉਂਦੀਆਂ ਸੀ, ਮਤਲਬ ਬਰਾਤ ਅੱਜ ਦੇ ਟਾਈਮ 'ਚ ਕਹੀਏ ਤਾਂ 10-10 ਦਿਨ ਰਹਿੰਦੀਆਂ ਹੁੰਦੀਆਂ ਸੀ। ਮੈਂ ਤੈਨੂੰ ਕਿਹਾ ਚੁੱਪੀ ਕਹਾਣੀ ਹੈ ਜੀ,
छी सत दिन लेटे गए मारी जाने मंजा से भी ना बहन देना थले लेटी जाओ भाई वशा पाइया ने उत्ते लेट उल्टियां करी जाना लोगों ने तैयार पर तैयार रोटी पानी पिया करे नंद फिर जाओ भाई चल करे आ गए ते उस टाइम साढ़े टाइम समय भाई अठ अठ दस दस दिन जमा लटेरी बार जाने प्रोग्राम दस दिन चलता हों रौनक रही हूँ पता हों घर विह हो रहा अजक देखिए पता भी नहीं लगता भी घर विह तो रहा खुशी का हो खुशी की जड़िया हूँ अपने आ गई न की मैं तो ना ही भुल जाने जिते जबरात आ जाए पैलेस पैलेस हूँ पैलेस जो पता ही नहीं भी घर कौन भी नहीं उठता विह करे कौन नहीं उठ रहा जी तो जे आम तौर पर बरात घर आँदी है ते कौ होर जानवर उठे मिठे जूठे तो सारे आए जाएंगे दस दिया जाता भी ब्याह वाला घर होना तो अज भाई इतों चक्के सारा कुछ उत्थे है उत्थे कुड़ी फड़ा उन्हें उत्थे सारा कुछ खुआ पिया के घर आ जाने है जी तो ठीक है ब्याह बूत हूँ कि अज तो बस सौदा बस ठीक ही है जी बापू जी गल करिए थोड़े परिवारक मैंबर की परिवार के कौन कौन है परिवारक जी मेरे तीन मुंडे है बड़ा मुंडा पिछली लॉकडाउन च मर गया ਉਹਦਾ ਇਹ ਘਰ ਹੈ ਉਹਦੇ ਕੋਲ ਦੋ ਮੁੰਡੇ ਹੈ ਦੋ ਮੁੰਡਿਆਂ ਦੇ ਇੱਕ ਵੱਡਾ ਮੁੰਡਾ ਜਿਹੜਾ ਉਹਦੇ ਕੋਲ ਤਿੰਨ ਕੁੜੀਆਂ ਨੇ ਅਤੇ ਇੱਕ ਮੁੰਡਾ ਹੈ ਅਤੇ ਜਿਹੜਾ ਛੋਟਾ ਉਦੋਂ ਉਹਦੇ ਕੋਲ ਦੋ ਕੁੜੀਆਂ ਨੇ ਅਤੇ ਇੱਕ ਮੁੰਡਾ ਹੈ ਉਹ ਕੁੜੀਆਂ ਮੁੰਡੇ ਤਕੜੇ ਤਕੜੇ ਨਾ ਉਹ ਜਿਹੜਾ ਵੱਡਾ ਮੁੰਡਾ ਉਹਦੀਆਂ ਦੇ ਕੁੜੀਆਂ ਪੜ੍ਹਦੀਆਂ ਨੇ ਪੰਦਰਾਂ ਪੰਦਰਾਂ ਸੋਲ੍ਹਾਂ ਸੋਲ੍ਹਾਂ 'ਚ ਆਹੋ ਤਕੜਾ ਪੜ੍ਹਾਈ ਕਰ ਰਹੀਆਂ ਨੇ ਤਕੜੇ ਬੱਚੇ ਨੇ ਉਹ ਚੰਗਾ ਸੱਤਰ ਸੱਤਰ ਸਾਲ ਦਾ ਹੋ ਕੇ ਮਰ ਗਿਆ ਜਿਹੜਾ ਮੇਰਾ ਵੱਡਾ ਮੁੰਡਾ ਸੀ ਨਾ ਸੱਤਰ ਸਾਲ ਦਾ ਹੋ ਕੇ ਚਲਾ ਗਿਆ ਉਹ ਠੀਕ ਜੀ ਉਮਰ ਬਥੇਰੀ ਹੈ ਦੂਸਰਾ ਇਹ ਹੈ ਮੇਰੇ ਨਾਲ ਹੈ ਇਹ ਆ ਗਿਆ ਇਹ ਦੋ ਮੁੰਡੇ ਨਾ ਅਤੇ ਦੋ ਇੱਕ ਕੁੜੀ ਹੈ ਅਤੇ ਨੌਂ ਭਾਈ ਬੱਚੇ ਵਿਆਹੇ ਨੇ ਪੋਤੇ ਨੇ ਇੱਕ ਕੋਲ ਦੋ ਪੋਤੇ ਨੇ ਇੱਕ ਕੋਲ ਇੱਕ ਪੋਤੀ ਪੋਤਾ ਹੈ ਸੁਖਨਾ ਪਰਿਵਾਰ ਇਹਦਾ ਵੀ ਠੀਕ ਹੈ ਘਰੋਂ ਵੀ ਠੀਕ ਨੇ ਅਤੇ ਤਕੜੇ ਨੇ ਟਾਈਮ ਪਾਸ ਹੋਈ ਜਾਂਦਾ ਭਾਈ ਆਪਾਂ ਦੇਖਦੇ ਹਾਂ ਵੀ ਤੁਹਾਡੀ ਉਮਰ ਦੇ ਵਿੱਚ ਆ ਕੇ ਹੈ ਨਾ ਜਿਹੜੇ ਬਜ਼ੁਰਗ ਹੁੰਦੇ ਨੇ ਅੱਖਾਂ ਦੀ ਨਿਗਾਹ ਜਿਹੜੀ ਆ ਕਮਜ਼ੋਰ ਹੋ ਜਾਂਦੀ ਆ ਜਾਂ ਦੰਦ ਟੁੱਟ ਕੇ ਦੰਦ ਬਨੌਟੀ ਦੰਦ ਲਵਾ ਲੈਂਦੇ ਨੇ ਤੁਹਾਡੇ ਜਿਹੜੇ ਦੰਦ ਨੇ ਮੈਂ ਗੱਲ ਕਰੂੰਗੀ ਅਸਲੀ ਨੇ ਇਹ ਬਨੌਟੀ ਨੇ ਹਾਂ ਇਹ ਦੰਦ ਮੇਰੇ ਲੱਗੇ ਘਸ ਗਏ ਜੀ ਇਹ ਸੱਠ ਪੈਂਹਠ ਸਾਲ ਹੋ ਗਿਆ ਇਹਨਾਂ ਨੂੰ ਲੱਗਿਆ ਨੂੰ ਸੱਠ ਪੈਂਹਠ ਸਾਲ ਹੋ ਗਏ ਪੈਂਹਠ ਸਾਲ ਅੱਛਾ ਹਾਂ ਜੀ ਇਹ ਜਦੋਂ ਲੱਗੇ ਨੇ ਦੰਦ ਬਾਹਲੇ ਚੰਗੇ ਲੱਗੇ ਸੀ ਇਹ ਦੂਸਰੇ ਦੰਦ ਨੇ ਉਹ ਮਖਮਲ ਦੇ ਅਤੇ ਇਹਨਾਂ ਨੇ ਮੈਨੂੰ ਠੀਕ ਆਪਦਾ ਆਰਾਮ ਦਿੱਤਾ ਹੁਣ ਇਹ ਘਸ ਗਏ ਨੇ ਰੋਟੀ ਘੱਟ ਖਾਂਦੇ ਨੇ ਵੱਢਦੇ ਘੱਟ ਨੇ ਹੁਣ ਅਤੇ ਹੁਣ ਇਹ ਦੁਬਾਰਾ ਲੱਗਦੇ ਨੇ ਅੱਛਾ ਹੁਣ ਦੀ ਖੁਰਾਕ ਦੀ ਗੱਲ ਕਰੀਏ ਹੁਣ ਦੀ ਤੁਸੀਂ ਹੁਣ ਤੁਹਾਡੀ ਖੁਰਾਕ ਕੀ ਆ ਹੁਣ ਮੇਰੇ ਕੋਲ ਕੋਈ ਖੁਰਾਕ ਜੀ ਫੁਲਕਾ ਕਦੇ ਤਾਂ ਜ਼ਿਆਦਾ ਭੁੱਖ ਹੁੰਦੀ ਹੈ ਦੋ ਖਾ ਜਾਂਦਾ ਨਹੀਂ ਇੱਕ ਖਾਂਦਾ ਰੋਟੀਆਂ ਲਾ ਦੀਆਂ ਰੱਖ ਕਿੰਨੀਆਂ ਕਿੰਨੀਆਂ ਖਾ ਗਏ ਜਦੋਂ ਘਿਓ ਪੀ ਜਾਂਦੇ ਸੀ ਕਿਲੋ ਕਿਲੋ ਤੋਂ ਵੱਧ ਤੇ ਰੋਟੀਆਂ ਖਾਣ ਦਾ ਕੀ ਇਹ ਰੋਟੀਆਂ ਵੀ ਖਾ ਜਾਂਦੇ ਜਾਣੇ ਠੀਕ ਹੈ ਵੀ ਆਪਦਾ ਖੁਰਾਕ ਜਿਹੜੀ ਕਰੀਏ ਸੋਹਣਾ ਕਰਿਆ ਆਪਾਂ ਜਿੰਨਾ ਵੀ ਕਰਿਆ ਚੰਗਾ ਕਰਿਆ ਹੁਣ ਤੁਹਾਨੂੰ ਇੱਥੇ ਰਹਿੰਦੇ ਕਿੰਨੇ ਸਾਲ ਹੋ ਗਏ ਆ ਪਿੰਡ 'ਚ ਸਾਨੂੰ ਇੱਥੇ ਅਸੀਂ 82-82 ਤੇ ਆਏ ਨਾ 82-82 'ਚ ਆਏ ਹਾਂ ਅਸੀਂ 40 ਸਾਲ ਦੇ ਨੇੜੇ ਤੇੜੇ ਹੋ ਹੀ ਗਿਆ ਮੈਂ ਕਹਿੰਦਾ ਬਾਪੂ ਜੀ ਮੈਂ ਦੇਖ ਰਹੀ ਹਾਂ ਵੀ ਬਹੁਤ ਪਰਿਵਾਰ ਦੇ ਵਿੱਚ ਮੈਂ ਦੇਖ ਰਹੀ ਹਾਂ ਹੋਰ ਵੀ ਪਰਿਵਾਰ ਨੇ ਜਿਹੜੇ ਅੱਗੇ ਨੇ ਕਿੰਨੇ ਕੁ ਜਾਣੇ ਰਹਿੰਦੇ ਹੋ ਤੁਸੀਂ ਇੱਥੇ ਇੱਥੇ ਹੁਣ ਅਸੀਂ ਹਿਸਾਬ ਲਾ ਲਓ ਤੁਸੀਂ ਇਹ ਕਿੰਨੇ ਕੁ ਹੋਵੋਗੇ ਅਸੀਂ 4 ਤੇ 4 8 ਅਤੇ 2 6 11-12 ਬੰਦੇ ਹਾਂ ਜੀ ਇੱਥੇ ਇਸ ਘਰ ਦੇ ਵਿੱਚ ਸਾਡੇ ਨਾਲ ਉਹਨਾਂ ਦੇ ਬੇਟਾ ਮੌਜੂਦ ਹੈ ਸਤਿ ਸ਼੍ਰੀ ਅਕਾਲ ਬਹੁਤ ਬਹੁਤ ਸਵਾਗਤ ਹੈ ਸਤਿ ਸ਼੍ਰੀ ਅਕਾਲ ਜੀ ਤੁਹਾਡੀ ਕਿੰਨੀ ਉਮਰ ਹੈ ਸਾਡੀ 60 ਦੇ ਨੇੜੇ ਤੇਰੇ ਉਮਰ ਹੈ ਜੀ 60 ਦੇ ਨੇੜੇ ਤੇਰੇ ਦੇਖੀਏ ਤਾਂ ਆਪਾਂ ਦੇਖਦੇ ਹਾਂ ਵੀ ਆਪਣੇ ਦਾਦੇ ਪੜਦਾਦੇ ਹੈ ਨਾ ਅੱਜ ਦੇ ਟਾਈਮ ਦੇ ਵਿੱਚ ਉਮਰਾਂ ਬਹੁਤ ਥੋੜੀਆਂ ਰਹਿ ਗਈਆਂ ਨੇ ਖਾਣ ਪਾਣ ਲਾ ਲਓ ਜਾਂ ਕੁਛ ਲਾ ਲਓ ਤੁਹਾਡੇ ਪਿਤਾ ਜੀ ਤੁਹਾਡੇ ਵਿੱਚ ਨੇ ਕਿੰਨਾ ਚੰਗਾ ਲੱਗਦਾ ਸਾਡੇ ਪਿਤਾ ਜੀ ਇਹੋ ਜਿਹੇ ਪਿਤਾ ਜੀ ਸਾਨੂੰ ਤਾਂ ਤੇ ਥਾਂ ਥਾਂ 'ਤੇ ਮਿਲਦੇ ਨਹੀਂ ਜਿੰਨੇ ਬਜ਼ੁਰਗ ਸਾਡੇ ਅੱਛੇ ਨੇ ਅੱਛੀ ਅਭਿਆਸ ਕਰਦੇ ਨੇ ਰਾਤ ਦੇ 2-2:30 ਉੱਠ ਖੜ੍ਹਦੇ ਨੇ ਇਸ਼ਨਾਨ ਕਰਦੇ ਨੇ ਅਤੇ ਕੀਰਤਨ ਬਾਣੀ ਕਰਦੇ ਨੇ ਬਾਕੀ ਦਾ ਸਾਰਾ ਦਿਨ ਫਿਰ ਮਰੀਜ਼ ਆਉਂਦੇ ਨੇ ਉਹਨਾਂ ਨੂੰ ਸੰਭਾਲਦੇ ਨੇ ਬਾਕੀ ਦਾ ਰੋਟੀ ਪਾਣੀ ਦਾ ਹੈਗਾ ਇਹਨਾਂ ਨੂੰ ਚਾਹ ਪਾਣੀ ਜਿਹੜੀ ਉਹ ਪਹਿਲੇ ਤੌਰ 'ਤੇ ਅਸੀਂ ਇਹਨਾਂ ਨੂੰ ਦਿੰਦੇ ਹਾਂ ਕਦੇ ਕੋਈ ਕਮੀ ਤਾਂ ਨਹੀਂ ਮਹਿਸੂਸ ਹੋਣ ਦਿੱਤੀ ਨਾ ਸਾਨੂੰ ਕੋਈ ਕਮੀ ਨਹੀਂ ਭੋਰਾ ਵੀ ਇਹਨਾਂ ਦੀ ਬਜ਼ੁਰਗਾਂ ਦੀ
सेवा करते हैं बहुत वधिया जिवें असी करते हैं इसे तरह सारा संसार करे फिर है। ਤੁਹਾਡਾ ਜਨਮ ਇੱਧਰ ਹੋਇਆ ਸੀ ਕਿ ਪਾਕਿਸਤਾਨ 'ਚ ਹੋਇਆ ਸੀ? ਨਹੀਂ ਨਹੀਂ ਸਾਡਾ ਜਨਮ ਇੱਥੇ ਹੀ ਹੋਇਆ ਸੀਗਾ, ਹਰਿਆਣੇ 'ਚ ਹੋਇਆ ਸੀਗਾ, ਉਹ ਗੁੱਲੀ ਚਿੱਕੇ ਕੰਨੀ। ਅੱਛਾ, ਹਾਂ ਇੱਥੇ ਪਿਛਲਾ ਜਨਮ ਦਾ ਤਾਂ ਆਪਾਂ ਨੂੰ ਪਤਾ ਨਹੀਂ ਜੀ, ਇੱਥੋਂ ਦਾ ਹੈਗਾ ਬਜ਼ੁਰਗ। ਬਾਪੂ ਜੀ ਹੁਣ ਦੇਖੀਏ ਤਾਂ ਤੁਹਾਡੀ ਰੂਟੀਨ ਕੀ ਰਹਿੰਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਕਰਦੇ ਹੋ? ਬਸ ਰਾਮ ਰਾਮ, ਹੋਰ ਕੀ ਕਰਨਾ ਮੈਂ, ਮੈਨੂੰ ਕੋਈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਜੀ, ਹੁਣ ਵੀ ਕਹਿਣਾ ਕਿ ਇਹ ਵੀ ਕਹਿ ਗਏ ਮੇਰਾ ਪਰਿਵਾਰ ਚੰਗਾ ਜੀ। ਮੇਰੇ ਪਰਿਵਾਰ 'ਚ ਤਿੰਨ ਭਰਾ ਨੇ, ਤਿੰਨੇ ਭਰਾਵਾਂ ਨੇ ਆਪਣੇ ਲੜਕੇ ਨਹੀਂ ਦੇਖਿਆ, ਜਮਾਂ ਹੀ ਐਂ ਵੀ ਨਹੀਂ ਕਿਹਾ ਤੂੰ ਕੌਣ ਹੈ ਜਾਂ ਮੈਂ ਕੌਣ। ਮੈਂ ਜਿੱਥੇ ਮਰਜ਼ੀ ਚੱਲਿਆ, ਮੈਂ ਇਸ ਯਾਤਰਾ, ਇਸ ਦੁਨੀਆਂ 'ਤੇ ਯਾਤਰਾ ਨਹੀਂ ਛੱਡੀ ਮੈਂ ਕੋਈ ਵੀ, ਬਹੁਤ ਦੂਰ ਦੂਰ ਯਾਤਰਾ ਕਰਿਆ ਆ। ਇਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਵੀ ਬਾਪੂ ਤੁਸੀਂ ਕਿਉਂ ਇਹਨੇ ਦੇ ਲਾਏ ਕਿ ਕਿੱਧਰ ਵੱਗ ਗਏ, ਤੁਸੀਂ ਕਿਉਂ ਨਹੀਂ ਆਉਂਦੇ ਘਰ, ਕਿਉਂ ਨਹੀਂ ਆਉਂਦੇ ਨਾ। ਮੇਰਾ ਆ ਕਿ ਮੈਂ ਬਰਾਗੀ ਸਾਧੂਆਂ ਦਾ ਸੇਵਕ ਹਾਂ, ਅਸੀਂ ਮਹੰਤ ਹਾਂ ਅਖਾੜੇ ਦਾ, ਮੈਂ ਮਹੰਤ ਹਾਂ ਬਰਾਗੀ ਅਖਾੜੇ ਦਾ। ਲੇਕਿਨ ਬਾਹਰ ਹੀ ਮੈਂ ਬਾਹਲਾ ਘੁੰਮਿਆ, ਘਰ ਵੀ ਠੀਕ ਹੈ, ਇਹਨਾਂ ਕੰਨੀਓ ਮੈਂ ਬਿਲਕੁਲ ਖੁਸ਼ ਹਾਂ, ਬਿਲਕੁਲ ਠੀਕ ਠਾਕ। ਰਾਜੀ ਬਾਜੀ ਕਿਵੇਂ ਕਿ ਮੈਨੂੰ ਇਹਨੂੰ ਆਹ ਦੇ ਕੱਪੜਾ ਧੋਇਆ ਮਿਲਦਾ, ਰੋਟੀ ਮੈਨੂੰ ਇੱਥੇ ਬੈਠੇ ਨਹੀਂ ਮਿਲੂਗੀ, ਚਾਹ ਇੱਥੇ ਬੈਠੇ ਨਹੀਂ ਮਿਲੂਗੀ, ਕੋਈ ਮੈਂ ਦਾ ਨਹੀਂ ਕਰਨਾ, ਕਿਸੇ ਦਾ ਕੁਛ ਨਹੀਂ ਕਰਨਾ। ਉਦੇ ਉਹ ਪੱਤਰ ਵਾਲੇ ਆ ਕੇ ਉਹਨਾਂ ਨੇ ਮੈਨੂੰ ਆਪ ਕਹਿ ਕੇ ਕਹਿੰਦਾ ਤੁਸੀਂ ਐਂ ਕਰੋ ਉੱਥੇ ਮਹਾਰਾਜ ਖੁੱਲ੍ਹੀ 'ਚ ਹੱਥ ਮਾਰੋ, ਮਾੜਾ ਮੋਟਾ ਅਸੀਂ ਜਾ ਕੇ ਕਹਾਂਗੇ ਵੀ ਬੁੜਾ ਅਜੇ ਇੰਨੇ ਸਾਲ ਦਾ ਬੁੜਾ ਹੈ ਅਤੇ ਉਹ ਖੁੱਲ੍ਹੀਆਂ 'ਚ ਹੱਥ ਮਾਰਦਾ ਫਿਰਦਾ। ਮੈਂ ਕਿਹਾ ਚਲੋ ਉਹ ਤਾਂ ਆਪਾਂ ਕਹਿਣ ਦਾ ਭਾਵ ਹੈ ਕਰਾ ਲੈਂਦੇ ਹਾਂ, ਲੇਕਿਨ ਮਤਲਬ ਇਹ ਚੀਜ਼ ਹੈ ਕਿ ਮੈਨੂੰ ਕੰਮ ਨਹੀਂ ਕੋਈ, ਹੁਣ ਹੁਣ ਕੋਈ ਕੰਮ ਕੁੰਮ ਘਰੇ ਕਰਦੇ ਨਹੀਂ ਜੀ, ਬਸ ਆਰਾਮ ਆਰਾਮ ਹੈ ਮੇਰੇ ਕੋਲ ਤਾਂ ਹੈ ਜੀ। ਮੈਂ ਦਿਨੇ ਕਥਾ ਕਰੀ ਜਾਂਦਾ, ਕਦੇ ਜੇ ਆ ਜਾਂਦਾ ਕੋਈ ਅਤੇ ਉਹ ਸੱਪ ਦਾ ਥੌਲਾ ਜਾਣਦੇ, ਅਸੀਂ ਦਵਾਈ ਬੂਟੀ ਵਾਲੇ ਆ ਜਾਂਦੇ ਨਾ, ਉਹਨਾਂ ਨੂੰ ਦਵਾਈ ਬੂਟੀ ਦੇ ਦੇਈਦਾ ਭਾਈ ਕਰਨ ਵਾਲਾ ਮਾਲਕ ਹੈ ਜੀ, ਮੇਰੇ ਕੋਲ ਤਾਂ ਇਹ ਖੁਸ਼ ਹੈ ਜੀ। ਹਾਂ ਦੂਸਰਾ ਸਰੀਰ ਮੇਰਾ ਇੱਦੋਂ ਡੰਗਾ ਕਿ ਜਿਹੜਾ ਕਿ ਮੈਂ ਨਸ਼ਾ ਤੋਂ ਰਹਿਦਾ, ਮੈਨੂੰ ਨਸ਼ਾ ਨਹੀਂ ਇਸ ਟਾਈਮ 'ਚ ਕੋਈ ਵੀ, ਕੋਈ ਦਰਦਾ ਨਹੀਂ, ਕੋਈ ਬੀੜੀ ਨਹੀਂ, ਕੋਈ ਹੋਰ ਨਹੀਂ, ਕੋਈ ਕਹਿਣਾ ਨਹੀਂ ਰਹਿਣਾ। ਚਾਹ ਜ਼ਰੂਰ ਹੈ ਵੀ ਚਾਹ ਕੋਈ ਕੱਪ ਦੇ ਜਾਏ ਤਾਂ ਪੀ ਲਵਾਂਗੇ, ਨਾ ਹੋਵੇ ਤਾਂ ਔਰ ਕਾ ਉਹਦੀ ਵੀ ਹੈ ਨਹੀਂ, ਨਸ਼ਾ ਹੈ ਨਹੀਂ। ਮੈਂ ਹਰੇਕ ਬੱਚਿਆਂ ਨੂੰ ਇਹ ਕਹਿ ਰਿਹਾ ਵੀ ਨਸ਼ਾ ਤਾਂ ਰਹਿ ਤੋ ਜੋ। ਬਾਪੂ ਜੀ ਤੁਸੀਂ ਦੇਖਿਆ ਵੀ ਤੁਸੀਂ ਦੱਸਿਆ ਵੀ ਲੁੱਟ ਖੋਹ ਸੀ ਜਿਹੜੀ ਤੁਹਾਤੋਂ ਕਰ ਦਿੰਦੇ ਸੀ, ਉਹਦੇ ਆਪਣੇ ਬਚਾਉਣ ਦੇ ਚੱਕਰ 'ਚ ਤੁਸੀਂ ਕਾਫੀ ਵੱਢ ਟੁੱਕ ਵੀ ਕੀਤੀ। ਅਸੀਂ ਵੀ ਫਿਰ ਉਹਨਾਂ ਨਾਲ ਜਿਵੇਂ ਸਾਡੇ ਨਾਲ ਵੱਢੇ ਵੱਢ ਟੁੱਕਣ ਕਰਨੀ ਆਉਂਦੇ ਸੀ ਉਹ, ਵੀ ਜੇ ਉਹਨਾਂ ਨਾਲ ਲੜਨਾ ਤਾਂ ਫਿਰ ਤਾਂ ਲੜਨਾ ਤਾਂ ਲੜਨਾ ਹੀ ਲੜਨਾ, ਹਰੇਕ ਵੀ ਆਪਣੇ ਲੁੱਟਣ ਆਉਂਦੇ ਸੀ ਜਿਹੜਾ ਕੋਈ, ਉਹਦੇ ਨਾਲ ਅੱਗੇ ਆਪਣਾ ਮਾੜਾ ਮੋਟਾ ਜੋ ਕਰਨਾ, ਕੋਈ ਤਗੜਾ ਹੁੰਦਾ ਸੀ ਉਹ ਮਾਰ ਜਾਂਦਾ ਸੀ, ਜੋ ਮਾੜਾ ਆਉਂਦਾ ਸੀ ਮਰ ਜਾਂਦਾ ਸੀ। ਮੰਨਦੇ ਹੋ ਵੀ ਉਹ ਟਾਈਮ ਦੇ ਵਿੱਚ ਕੀ ਕਿਹਨੂੰ ਮੰਨਦੇ ਸੀ ਵੀ ਜਿਹੜੀ ਉਹ ਵੰਡ ਹੋਈ ਸੀ ਪਾਕਿਸਤਾਨ ਅਤੇ ਇੱਧਰ ਦੀ, ਵੀ ਸਰਕਾਰਾਂ ਜ਼ਿੰਮੇਵਾਰ ਸੀਆਂ? ਕੀ ਸਰਕਾਰਾਂ ਜ਼ਿੰਮੇਵਾਰ ਸੀ ਕਿ ਆਪਣੇ ਹਿੰਦੁਸਤਾਨ ਦੇ ਵਿੱਚ ਤਾਂ ਪੰਡਿਤ ਨਹਿਰੂ ਨੇ ਇੱਕ ਹਿੰਦੂ ਧਰਮ ਦਾ ਚਲਾਇਆ, ਇਹ ਸਹਾਈ ਸਨ ਅੰਗਰੇਜ਼, ਅੰਗਰੇਜ਼ ਈਸਾ ਮਸੀਹ ਸਹਾਈ ਨਾਲ ਜਿਹੜੇ ਅੱਜ ਵੀ ਚੱਲ ਰਹੇ ਨੇ ਇੱਥੇ, ਠੀਕ ਹੈ ਕਿ ਨਹੀਂ। ਇਹਨਾਂ ਅੰਗਰੇਜ਼ਾਂ ਨੇ ਉਹਨਾਂ ਨੇ ਕਿਹਾ ਜੀ ਵੀ ਅੰਗਰੇਜ਼ ਹਿੰਦੂ ਮੁਸਲਮਾਨ ਦੋਨੇ ਨੇ ਭਾਈ, ਅਤੇ ਅੰਗਰੇਜ਼ਾਂ ਨੇ ਫੱਟਣ ਪਾਈ, ਜਾਣੀ ਹਿੰਦੂ ਅਤੇ ਜਿਹੜਾ ਮੁਸਲਮਾਨ ਸੀ ਆਪਸ 'ਚ ਲੜਿਆ ਨਹੀਂ, ਲੜਾਈ ਤਾਂ ਪਵਾਈ ਹੈ ਜੀ ਅੰਗਰੇਜ਼ਾਂ ਨੇ, ਸਿਆਸਤ ਨੇ ਪੜਾਈ ਹੈ ਲਿਆੜੀ ਉਹਨਾਂ ਨੇ, ਉਹ ਹੋ ਗਿਆ ਰੌਲਾ ਸਾਰਾ ਪੰਡਿਤ ਨਹਿਰੂ ਤੋਂ ਚੱਲਿਆ। ਜਦੋਂ ਕਾਲਜ 'ਚ ਪੜ੍ਹਦਾ ਸੀ ਉਹਨੂੰ ਪਤਾ ਲੱਗ ਗਿਆ ਗੌਰਮੈਂਟ ਨੂੰ ਸਰਕਾਰ ਅੰਗਰੇਜ਼ ਨੂੰ ਵੀ ਆਹ ਐਡਾ ਤਕੜਾ ਬੰਦਾ ਕੌਣ ਹੈ, ਬਸ ਉੱਥੋਂ ਰੌਲਾ ਪੈਂਦਾ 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 ਭਾਈ ਰੌਲਾ ਪੈ ਗਿਆ, ਅੱਜ ਆਹ ਦੇਖ ਲਿਆ ਕੁਛ ਦਾ ਕੁਛ ਬਣ ਕੇ ਬਹਿ ਗਿਆ। ਤੁਸੀਂ ਦੇਖੀਏ 47 ਵੀ ਦੇਖੀ ਆ, 84 ਵੀ ਦੇਖੀ ਆ, ਜਿਵੇਂ ਕਹਿੰਦੇ ਨੇ ਹੁਣ ਜਿਹੜਾ ਆਪਣਾ ਕਿਸਾਨਾਂ ਦਾ ਚੱਲ ਰਿਹਾ ਅੰਦੋਲਨ ਇਹ ਵੀ ਦੇਖ ਲਿਆ, ਜਿਵੇਂ ਹੁੰਦਾ ਵੀ ਦਾਦੇ ਨੇ 47 ਦੇਖੀ, ਪਿਓ ਨੇ 84 ਦੇਖੀ, ਜਿਹੜਾ ਪੋਤਾ ਆ ਉਹ 220 ਅਤੇ 21 ਦੇਖ ਰਿਹਾ ਆ, ਇੱਕ ਸੰਦੇਸ਼ ਦੇਖ ਰਹੇ ਦਰਸ਼ਕਾਂ ਨੂੰ ਜੋ ਦੇਣਾ ਚਾਹੋਗੇ ਵੀ ਖੁਰਾਕਾਂ ਕਿਵੇਂ ਦੀਆਂ ਰੱਖਣੀਆਂ ਚਾਹੀਦੀਆਂ ਨੇ? ਖੁਰਾਕਾਂ ਜਿਹੜੀਆਂ ਨੇ ਮੇਰੇ ਤਾਂ ਇਹ ਸਭ ਤੋਂ ਇਹ ਚੀਜ਼ ਹੈ ਵੀ ਜੇ ਆਪਾਂ ਜਿਹੜੀ ਖੁਰਾਕ ਖਾਂਦੇ ਹਾਂ ਅਤੇ ਨਸ਼ਾ ਛੱਡੋ, ਨਸ਼ਾ ਛੱਡ ਕੇ ਖੁਰਾਕ ਖਰਾਓ ਅਤੇ ਖੁਰਾਕ ਕੰਮ ਕਰੂਗੀ, ਜੇਕਰ ਤੁਸੀਂ ਨਸ਼ਾ ਖਾਓਗੇ ਖੁਰਾਕ ਕੰਮ ਨਹੀਂ ਕਰਦੀ ਉੱਥੇ। ਮਤਲਬ ਕੀ ਹੈ, ਇਹ ਜਿਹੜੇ ਆਪਣੇ ਸਰੀਰ ਦੇ ਵਿੱਚ ਨਾ ਜਿਹੜੇ ਲਹੂ ਸੀ ਨਾ ਉਹ ਪਾਣੀ ਬਣ ਗਿਆ ਨਾ, ਪਤਲੇ ਹੋ ਗਏ ਨਾ ਲਹੂ, ਗਾੜਾ ਲਹੂ ਨਹੀਂ ਰਿਹਾ, ਪਤਲਾ ਲਹੂ ਹੋ ਗਿਆ, ਖੁਰਾਕ ਕੰਮ ਨਹੀਂ ਕਰ ਰਹੀ, ਸਮਝ ਲਿਆ ਕਿ ਨਹੀਂ। ਅਤੇ ਸਾਡੇ ਉਸ ਟਾਈਮ ਦੇ ਵਿੱਚ ਤੜਕੇ ਲੱਸੀਆਂ ਪੀ ਜਾਣੀਆਂ, ਅੱਜ ਕੱਲ੍ਹ ਲੱਸੀ ਪੀ ਕੇ ਦੇਖ ਲਓ ਜੁੜ ਜੂਗਾ, ਹੈ ਗੋਡਿਆਂ 'ਤੇ ਚੱਲ ਨਹੀਂ ਸਕਦਾ ਉਹ, ਅਸੀਂ ਤੜਕੇ ਉੱਠਦੇ ਨਾ ਉਹਨਾਂ ਨੇ ਲੜਕੀਆਂ ਨੇ ਲੱਸੀ ਰਿੜਕਣੀ, ਉਹਦੇ 'ਚ ਘਿਓ ਨਾ ਕੱਢਣਾ, ਹਾਂ ਬੇਰਿੜਕਾ ਜਿਹੜਾ ਘਿਓ ਜਿਹਾ ਕੱਢ ਕੇ ਉਹਨਾਂ ਨੇ ਐਡੇ ਐਡੇ ਤੌਲੇ 'ਚ ਹੋਣੇ ਉਹ ਫੜਾ ਦੇਣੇ ਭਾਈ ਪੀ ਕੇ ਪਾਰ ਹੋਣਾ। ਹੁਣ ਦੇਖਦੇ ਹਾਂ ਗੋਡਿਆਂ ਦੀ ਗਰੀਸ ਮੁੱਕ ਗਈ, ਕਿਸੇ ਦਾ ਕੁਛ ਹੋ ਗਿਆ, ਡਾਕਟਰਾਂ ਦੇ ਜਾਂਦੇ ਨੇ ਐਡੇ ਐਡੇ ਚਿੱਠੇ ਬਿੱਲਾਂ ਦੇ ਬਣ ਜਾਂਦੇ ਨੇ, ਓਹੋ ਹੁਣ ਤਾਂ ਭਾਈ ਗਲੀਸਾਂ ਵਗਦੀਆਂ ਨੇ, ਸਰੀਰ 'ਚ ਤਾਕਤ ਰਹੀ ਨਹੀਂ, ਕੁਛ ਲੋਕਾਂ ਨੂੰ ਬੇਸਬਰੀ ਹੋ ਗਈ,
सबर नहीं रहा। तो शास्त्र लिखता है कि संतोख बिना राजो भूखो तो दया बिना सिद्ध कसाई। जे शरीर च दया नहीं तो सिद्ध नहीं है, वह कसाई है। जेकर इन संतोख ही नहीं ये रजिया नहीं भुखा, ये भुखा ही है जी। चाहे ये कोले कोठे भरे हो माया दे, चाहे जेब च भी ना हो, संतोख तो बगैर जेब तो भी रजिया है। धन्यवाद बापू जी, थोड़ा बहुत बहुत कीमती समा दिता। सो दोस्तों बापू जी उन्होंने दस्या भी कदे इन्हां ने नशा है जिहड़ा अपने मूँह ते धर के नहीं देखिया, ते ना जिहड़ी इन्हां दी अगे वालियां पीढ़ियां ने ना उन्होंने कदे नशे का सेवन किया। इन्होंने दस्या भी उह टाइम दे विच साडियां जिहड़ियां खुराकां हुंदियां सी शुद्ध हुंदियां सी, जिहदे करके अज बापू जी 116 साल दे ने ते तुहाडे विच बैठे ने, कम करदे ने, साइकिल चलाउंदे ने। सो दोस्तों उम्मीद करदी हां तुहानू वीडियो जरूर चंगी लगी होगी, वध तों वध शेयर करना ना भुलना। मैनू हेमनप्रीत कौर नूं दिओ इजाजत, सति श्री अकाल।